अस्सलाम वालेकुम, सत श्री अकाल। 1947 दी वंड नू 75 वरे हो गए, पर अज भी दोहां पासियां दे लुट लटा के जाण वाले महाजर अपने देश नू नहीं भुल सके। सौंदियां जागदियां अपने पिंड दियां गलियां, स्कूल नू जाण वाली डंडी अते सांझे वसेव दियां रौनकां दिल विच वेले कवेले कुंडी खड़कां दियां रहिंदियां ने। बहुत सारे तो अपनी जम्मण भौं वेखण दी तांग नू अपने नाल ही लै के इस दुनिया नू छड़ के चले गए ने, पर जांदियां जांदियां वह ये तांग अपनी औलाद के दिल विच भी जिंदा कर गए ने। एक पिंड पंजाब दा अज दा पिंड है चक नंबर 299 जीमबे। ये पिंड गोजरा वालों टोभा टेक सिंह नू जांदियां राह विच आंदा है। मेन रोड तो टोभा वल जांदियां सज्जे हथ वसिया ये पिंड किसे वेले सरदारां दा एक बहुत वधिया पिंड हुंदा सी, जिस विच बड़े बड़े नामी ग्रामी सरदार रहिंदे हुंदे सी। हरकिशन सिंह एक फौजी सरदार सी, फौज विच वड्डा अफसर सी। उस वेले इन्हां दे एक बजुर्ग जो कि इंग्लैंड रहिंदे हुंदे सी, उन्होंने एक कोठी का नक्शा भेजा सी, फिर इस पिंड चो कोठी भी बनाई सी। इन्हां दा एक बाग भी हुंदा सी जिहड़ा हुण राणा असगर साहब उन्हां दी मलकीयत है। दसदे जाने हां जी कि इस वीडियो विच नज़र आने वाले राणा असगर साहब हुण इस दुनिया विच नहीं रहे, उमरा करन गए, उत्थे ही अल्लाह नूं प्यारे हो गए सी और उत्थे ही उन्हां दी फिर कबर बना दित्ती गई सी। अंग्रेज़ अफसर ने इस पिंड विच आ के इस टब्बर नूं अद्धा मुरबा जमीन भी दिती सी। ये रकबा अज भी अनामी रकबा के नाँ पर वजदा है। उजागर सिंह इस पिंड की दूसरी बड़ी शख्सियत होंदे सी। उन्हां दी हवेली की ड्योढ़ी अज भी मौजूद है और उस ते गुरमुखी लिखी हुई है। लागे लागे पिंडां दी गल करिए तां 297 298 जीमबे 300 चक 301 302 नूरपुर, पिछली साइड नूं जाइए तां 273 पैड़ेआल, फिर टोबे वालों जाइए तां 284 285 चक ने। उजाड़े तो बाद इस पिंड विच ज़्यादातर लुधियाणे चो उठ के लोग वसे ने, ज़्यादा तादाद गुजरां दी आ, राजपूत भी ने इस पिंड विच। इस तो अलावा मसीह बरादरी और गैर काश्तकार लोग बहुत प्यार दे नाल इस पिंड विच रहिंदे ने। की नाम अपना? उस्ताद मसीह। अच्छा अच्छा अच्छा, वाह जी वाह, की हाल है बाबेओ? सलाम अलैकुम जी। भाई जी, मैं कल गया किसाने साहब नूं मिले हाँ, किसाने साहब नाल गलबात हुई है, जिसले पता लगे भी 299 का हाँ। वो ये मैनू कहेंगा भी भाई मैंने तो बहुत चिर दी फरमायश पाही है सरदारा ने भी को 299 का बंदा टकरा। मैं क्या जी गल कराओ जी। उन्होंने जी मेरी गल कराई, जिसले वो जेडे रकबा साढ़े को उस रकबे वाले मालक मिल पाए, जिसले मैं उन्होंने दसिया भी वह रकबा साढ़े को निशानियाँ उन्होंने दसिया, तो मैनू भी बहुत खुशी हुई, उन्होंने भी बहुत खुशी हो। वो तो इन्ना खुश हो मेरा धरती से पाब ही नहीं लगते। आ जिस अंब के थले असं बैठे हैं ये इन्हों के हथा लग्या है, एक ये निशानी साढ़े को असी निशानी के तौर पर अंब रखा है। अल्लाह करे निशानी अज इन्होंने कोल पहुँच जाऊगी, देख लैणगे भी वाकई उ साडा रकबा उ डेरा आ। बाकी खूह भी बुक गया, बाग भी बुक गया, एको यो डेरे डेरा अंब वाहे वाला ही घर आडे वाला ही डेरा रकबा जमीन वो साढ़े को असी बहने ते अस। मैनू भी बहुत ख्वाहिश सी भी यार इतों के जाने वाले मैनू मिलन, तो मैनू मैं इंडिया भी गया पता सुर किया, कोई पता लगे किसाने का मैं आसान ही नहीं दे सकता। इन्हें मैनू थोड़ा दसिया मेरे मुलाकात हुई है अपने फोन पर, तो मैनू बहुत खुशी हुई है। इन्हों साढ़े पिंड का एक लुहार से वो दसदा हों सरदार हरकिशन सिंह साह जी जे आडे डेरे वाला डिप
ਨਹੀਂ ਉਹ ਕਹਿੰਦਾ ਮੈਂ ਉਹਨੂੰ ਪੁੱਛਿਆ ਸੀ, ਉਹ ਕਹਿੰਦਾ ਵੀ ਨਹੀਂ ਫੌਜ ਦੇ ਵਿੱਚ ਸਭ ਕੋਈ ਅਫਸਰ ਆ ਅਤੇ ਫੌਜ 'ਚ ਰਿਟਾਇਰ ਹੋਏ ਸੀ। ਤੁਹਾਡੇ ਵਾਲਦ ਨੇ ਤੁਹਾਡਾ ਕੁਛ ਬਜ਼ੁਰਗ ਇੰਗਲੈਂਡ ਵੀ ਰਹਿੰਦਾ ਸੀ, ਉਹਨੂੰ ਉਹਨੇ ਉੱਥੋਂ ਕੋਠੀ ਦਾ ਨਕਸ਼ਾ ਘਲਾਇਆ, ਫਿਰ ਬਾਗ ਲਵਾਇਆ ਤੁਸੀਂ ਇੱਥੇ। ਉਹ ਉਹਨੇ ਦੱਸਿਆ ਲੁਹਾਰ ਨੇ ਵੀ ਇਹ ਉਹਨਾਂ ਨੇ ਬਣਵਾਇਆ ਸੀ ਇੱਦਾਂ ਨਕਸ਼ਾ, ਫਿਰ ਅੰਗਰੇਜ਼ ਆਇਆ ਸੀ, ਅੰਗਰੇਜ਼ ਨੇ ਅੱਧਾ ਬਰੱਬਾ ਜ਼ਮੀਨ ਦਿੱਤੀ ਬਾਪੂ ਆਰਾਮ 'ਚ, ਅਨਾਮੀ ਜ਼ਮੀਨ ਜ਼ਮੀਨ ਜਿਹੜੀ ਆ ਉਹ ਵੀ ਮੈਂ ਇਹਨਾਂ ਦੁਹਾਲੀ ਆ ਸਾਂਭਣ ਲਈ ਆ ਜੀ ਰਕਬਾ, ਇਹਨਾਂ ਨੂੰ ਉਹਨਾਂ ਨੂੰ ਗੌਰਮੈਂਟ ਨੇ ਦਿੱਤਾ ਸੀ ਨਾ, ਹਾਲੇ ਵੀ ਅਨਾਮੀ ਸਕੀਮ 'ਚ ਹੀ ਬੋਲਦਾ ਰਕਬਾ। ਮੈਨੂੰ ਬਹੁਤ ਖੁਸ਼ੀ ਹੋਈ ਆ ਜੀ, ਹੁਣ ਮੈਨੂੰ ਪਤਾ ਲੱਗਿਆ ਵੀ ਤੁਸੀਂ UPCP 'ਚ ਰਹਿੰਦੇ ਆ, ਜੇ ਅੱਲਾ ਕੀਤਾ ਕੋਈ ਆਪਣਾ ਸਾਡਾ ਕੋਈ ਵੀਜ਼ਾ ਲੱਗ ਗਿਆ ਇਨਸ਼ਾਅੱਲਾ ਤੁਹਾਨੂੰ ਜ਼ਰੂਰ ਆਣ ਕੇ ਮਿਲਾਂਗੇ। ਸਾਡੇ ਪਿੰਡ ਜਿਹੜਾ ਦੂਆ ਸਰਦਾਰ ਸੀ ਅਜਾਗਰ ਸਿੰਘ, ਉਹ ਵੀ ਬੜਾ ਸਰਦਾਰ ਸੀ, ਉਹਦੀ ਉਹਦੀ ਡੇਹੜੀ ਵੀ ਮੌਜੂਦ ਆ ਹਜੇ ਮੌਕੇ 'ਤੇ, ਉਹ ਤਸਵੀਰ ਵੀ ਅਸੀਂ ਬਣਾਈ ਹਾਂ, ਉਹ ਗੁਰਫੀ ਨਾਂ ਲਿਖਿਆ ਹੈ ਅਤੇ ਉਹ ਵੀ ਤੁਸੀਂ ਦੇਖੋਗੇ ਵੀਡੀਓ 'ਤੇ ਬਣਿਆ ਹੈ, ਅਤੇ ਬਹੁਤ ਸਾਨੂੰ ਖੁਸ਼ੀ ਹੋਈ ਆ ਤੁਹਾਡੇ ਨਾਲ ਮਿਲ ਕੇ। ਅਤੇ ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਆਓ ਜੇ ਤੁਸੀਂ ਵੀ ਮੇਰੇ ਨਾਲ ਵਾਅਦਾ ਕੀਤਾ, ਸਾਨੂੰ ਇੰਨਾ ਪਤਾ ਵੀ ਸਰਦਾਰ ਆਪਣੇ ਵਾਅਦੇ ਤੋਂ ਭੁੱਲਦੇ ਨਹੀਂ ਪੂਰਾ ਕਰਦੇ ਆ, ਜੇ ਤੁਸੀਂ ਆਵੋ ਤਾਂ ਸਾਡਾ ਸਾਰਾ ਪਿੰਡ ਤੁਹਾਨੂੰ ਵੈਲਕਮ ਕਰੂਗਾ, ਤੁਹਾਨੂੰ ਹੱਥਾਂ 'ਤੇ ਚੱਕਾਂਗੇ, ਤੁਹਾਨੂੰ ਪਤਾ ਲੱਗ ਜੂਗਾ ਵੀ ਸਾਡੀ ਕਿਸੇ ਨੇ ਦੀਦ ਕੀਤੀ ਆ। ਅਸੀਂ ਵੀ ਆਪਣੀ ਤਰਫੋਂ ਨਾ ਪੂਰੇ ਪਿੰਡ ਜਿੰਨੇ ਭਰਾ ਵੀ ਅਸੀਂ ਇੱਥੇ ਬੈਠੇ ਸਾਰੇ ਮੋਸਟ ਵੈਲਕਮ ਕਰਾਂਗੇ, ਬਹੁਤ ਜ਼ਿਆਦਾ ਖੁਸ਼ੀ ਔਰ ਚਾਅ ਕਰਾਂਗੇ ਇਸ ਗੱਲ ਦਾ, ਅਗਰ ਤੁਸੀਂ ਸਾਡੇ ਚੱਕ ਆਓ। ਸਾਨੂੰ ਇੰਨਾ ਤੁਹਾਡਾ ਜਿਹੜਾ ਦੱਸਿਆ ਭਾਈ ਇਸ ਗੱਲ ਨੇ, ਸਾਡਾ ਛੋਟਾ ਭਾਈ ਆ, ਇਹਨਾਂ ਕੋਲ ਜ਼ਮੀਨ ਆ ਤੁਹਾਡੀ, ਇਹਨਾਂ ਕੋਲ ਤੁਹਾਡਾ ਘਰ ਇਹਨਾਂ ਕੋਲ ਆ, ਅਤੇ ਬਹੁਤ ਅੱਛਾ ਰਕਬਾ ਜਿਵੇਂ ਤੁਸੀਂ ਦੱਸਿਆ ਜੀ, ਉਹਨਾਂ ਦੇ ਵਿੱਚੋਂ ਇੱਕ ਨਿਸ਼ਾਨੀ ਜਾਂ ਤੁਹਾਡੇ ਜਿਹੜਾ ਗੇਟ ਸੀ ਬਾਹਰ ਲੱਗਾ ਡੇਹੜੀ ਨੂੰ, ਉਹਦਾ ਕੁਛ ਥੋੜ੍ਹਾ ਜਿਹਾ ਹਿੱਸਾ ਸਾਡੇ ਕੋਲ ਮੌਜੂਦ ਆ, ਜੋ ਤੁਸੀਂ ਆਵੋ ਸਾਡੇ ਵਾਸਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਤੁਹਾਡੇ ਆਉਣ ਦੀ। ਇਹ ਸਿੱਖ ਦੀ ਬਿਲਡਿੰਗ ਹੈ ਜੀ? ਅੱਛਾ, ਇਹ ਪੁਰਾਣੇ ਵਕਤਾਂ ਦੀ 99 ਚੱਕ ਦੇ ਵਿੱਚ ਬਿਲਡਿੰਗ ਹੈ ਜੀ, 299 ਇਹ ਗੁਰਮੁਖੀ ਲਿਖੀ ਹੈ ਜੀ, ਹਲਕਾ ਫੁਲਕਾ ਕੋਟ ਰਬਾਬ ਵਾਲਾ, ਕੋਟ ਰਬਾਬ ਵਾਲਾ ਜੀ, ਇਹ ਗੁਰਮੁਖੀ ਲਿਖੀ ਆ ਜੀ। ਇਹ ਹੁਣ ਸਮਝ ਨਹੀਂ ਆ ਰਹੀ ਪੂਰੀ ਤਰ੍ਹਾਂ ਕਿਉਂਕਿ ਮੱਧਮ ਹੋ ਗਈ ਆ ਬਹੁਤ ਜ਼ਿਆਦਾ। ਇਹ ਗੇਟ ਹੋਣਾ ਮੇਰੇ ਖਿਆਲ ਗੇਟ ਜਿਹੜਾ ਸੀਗਾ ਬੰਦ ਕੀਤਾ ਗਿਆ। ਹਾਂ, ਇਹ ਆ ਜੀ ਅਸਗਰ ਲੰਬੜ ਦਾ ਘਰ ਜੀ, ਜਿਹੜਾ ਕਿ ਉਹਨਾਂ ਦਾ ਹਰਦੀਪ ਹੋਣਾ ਦਾ ਪਹਿਲੇ ਘਰ ਹੁੰਦਾ ਸੀ, ਉਹ ਇਹਨਾਂ ਨੂੰ ਹੁਣ ਅਲਾਟ ਹੋਇਆ, ਯਾਨੀ ਇਹਨਾਂ ਦੇ ਹਿੱਸੇ 'ਚ ਆ ਗਿਆ ਸੀ ਇਹ ਘਰ ਜਿਹੜਾ ਆ। ਬਾਹਰ ਦੇਖੋ ਨਿੰਮਾਂ ਲੱਗੀਆਂ, ਹੋ ਸਕਦਾ ਕਿ ਸਿਆਣੇ ਬੰਦੇ ਪਹਿਚਾਣ ਕਰ ਲੈਣ। ਇਹ ਨਿੰਮਾਂ ਇਹ ਮੇਰੇ ਖਿਆਲ ਬਾਅਦ 'ਚ ਆ, ਪਰ ਇਹ ਉਹਨਾਂ ਦੇ ਭਾਈ ਦਾ ਘਰ ਆ ਜੀ। ਲੇਕਿਨ ਇਹ ਜਿਹੜਾ ਸਾਹਮਣੇ ਘਰ ਆ ਜੀ, ਅੱਜ ਸੁਬਹਾਨ ਅੱਲਾ ਜਿੱਥੇ ਲਿਖਿਆ ਯਾ ਅੱਲਾ ਯਾ ਮੁਹੰਮਦ ਰਾਜਪੂਤ ਹਾਊਸ, ਇਹ ਆ ਹਰਦੀਪ ਸਿੰਘ ਹੋਣਾਂ ਦਾ ਘਰ, ਇਹਨਾਂ ਦੇ ਅਬਾਓ ਅਜਦਾਦ ਇਹਨਾਂ ਦੇ ਦਾਦਿਆਂ ਦਾ ਘਰ, ਜਿਹੜਾ ਹੁਣ ਇਹਨਾਂ ਦੇ ਹਿੱਸੇ 'ਚ ਆ ਗਿਆ ਸੀ। ਇਹਨਾਂ ਦੀ ਜ਼ਮੀਨ ਵੀ ਇਹਨਾਂ ਦੇ ਹਿੱਸੇ 'ਚ ਆਈ ਸੀ। ਅਸਗਰ ਗੁਲਾਮ ਨਬੀ ਸੂਬੇਦਾਰ, ਹਾਂਜੀ, ਇਹ ਆਪਣਾ ਹਰਦੀਪ ਸਿੰਘ ਹੋਣਾਂ ਦਾ ਘਰ ਸੀ, ਜਿਹੜਾ ਹੁਣ ਰਾਣਾ ਅਸਗਰ ਅਲੀ ਸਾਹਿਬ ਦੇ ਹਿੱਸੇ 'ਚ ਆਇਆ। ਇਹ ਗੇਟ ਵੀ ਉਸੇ ਵਕਤ ਦਾ ਹੀ, ਇੰਡੀਆ ਦੇ ਦੌਰ ਦਾ ਹੀ ਲੱਗਾ ਜੀ? ਹਾਂਜੀ ਹਾਂਜੀ, ਇੰਡੀਆ ਬਿਲਕੁਲ, ਯਾਨੀ ਇਹ ਅਜਾੜਿਆਂ ਤੋਂ ਪਹਿਲਾਂ ਦਾ ਹੀ ਲੱਗਾ ਆ ਗੇਟ ਜਿਹੜਾ ਸੀ। ਠੀਕ ਆ, ਦੇਖ ਲਓ ਜੀ, ਇਹਨਾਂ ਦੇ ਵਾਲਦ ਦਾ ਨਾਮ ਸੂਬੇਦਾਰ ਗੁਲਾਮ ਨਬੀ ਸੀ। ਸੂਬੇਦਾਰ ਗੁਲਾਮ ਨਬੀ ਸੀ। ਜਿੰਦਾਬਾਦ ਜੀ, ਮਿਹਰਬਾਨੀ, ਅਲਹਮਦੁਲਿਲਾ ਜੀ। ਠੀਕ ਹੈ ਜੀ। ਲਹਿੰਦੇ ਪਾਸੇ ਨੂੰ ਜਾਂਦਿਆਂ ਇਸ ਪਿੰਡ ਵਿੱਚ ਇੱਕ ਬਹੁਤ ਵੱਡਾ ਦਰਬਾਰ ਹੈਗਾ ਹੈ, ਇਹ ਦਰਬਾਰ ਹਜ਼ਰਤ ਬਾਬਾ ਬਲੀ ਸ਼ੇਰ ਸਰਕਾਰ ਹੋਣਾਂ ਦਾ ਹੈ ਜੀ। ਬਾਬਾ ਬਲੀ ਸ਼ੇਰ ਸਰਕਾਰ ਦਾ ਅਸਲ ਨਾਮ ਮੁਹੰਮਦ ਰਮਜ਼ਾਨ ਹੈ ਔਰ ਇਹ ਦਰਵੇਸ਼ ਹਸਤੀ ਦਾ ਤਲਕ ਗੁੱਜਰ ਬਰਾਦਰੀ ਨਾਲ ਹੈ। ਹਰ ਜੁਮੇਰਾਤ ਇਸ ਦਰਬਾਰ 'ਤੇ ਖੁੱਲ੍ਹਾ ਲੰਗਰ ਚੱਲਦਾ ਹੈ, ਲੋਕ ਆਪਣੇ ਘਰਾਂ ਤੋਂ ਦੁੱਧ ਖੀਰ ਅਤੇ ਚੌਲਾਂ ਦੀਆਂ ਦੇਗਾਂ ਪਕਾ ਕੇ ਦਰਬਾਰ 'ਤੇ ਲਿਆ ਕੇ ਲੰਗਰ ਵੰਡਦੇ ਨੇ। ਬਾਬਾ ਬਲੀ ਸ਼ੇਰ ਸਰਕਾਰ ਉਹ ਦਰਵੇਸ਼ ਇਨਸਾਨ ਸੀ ਜਿਨ੍ਹਾਂ ਹਾੜ ਜੇਠ ਦੀਆਂ ਧੁੱਪਾਂ ਅਤੇ ਪੋਹ ਮਾਘ ਦੇ ਕੋਰੇ ਨੂੰ ਆਪਣੇ ਨੰਗੇ ਪਿੰਡੇ ਉੱਤੇ ਬਰਦਾਸ਼ਤ ਕੀਤਾ। ਆਪਣੀ ਪੂਰੀ ਜ਼ਿੰਦਗੀ ਇੱਕ ਲਾਂਗੜ ਯਾਨੀ ਧੋਤੀ ਵਿੱਚ ਹੀ ਕੱਢੀ। ਅੱਜ ਇਸ ਦਰਬਾਰ 'ਤੇ ਲੱਖਾਂ ਲੋਕ ਆਪਣੀਆਂ ਮੁਰਾਦਾਂ ਲੈ ਕੇ ਆਉਂਦੇ ਹੈ ਅਤੇ ਰੱਜ ਕੇ ਲੰਗਰ ਖਾ ਕੇ ਜਾਂਦੇ ਹੈ। ਦੋਸਤੋ,
ਇਹ ਸੀ ਹਰਦੀਪ ਸਿੰਘ ਹੁਣਾਂ ਦਾ ਜੱਦੀ ਪਿੰਡ 299 ਚੱਕ, ਜਿਸ ਦੀ ਅੱਜ ਤੁਹਾਨੂੰ ਵੀਡੀਓ ਰਾਹੀਂ ਸੈਰ ਕਰਾਈ ਹੈ। ਵੀਡੀਓ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਲਾਈਕ ਕਰ ਦਿਓ, ਔਰ ਜੇਕਰ ਤੁਸੀਂ ਵੀ ਆਪਣਾ ਪਿੰਡ ਵੇਖਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸਾਡੀ ਟੀਮ ਨਾਲ ਰਾਬਤਾ ਕਰ ਸਕਦੇ ਹੋ। ਰੱਬ ਰਾਖਾ ਜੀ।